ਜਲੰਧਰ ਦੇ ਰਿਜ਼ੋਰਟ ਇੰਪੀਰੀਅਲ ਮੈਨੇਜਰ ਰਿਜ਼ੋਰਟ ਦੇ ਸਟਾਫ ਵੱਲੋਂ ਦੋ ਫੋਟੋਗ੍ਰਾਫਰਾਂ ਦੇ ਨਾਲ ਕੁੱਟਮਾਰ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਕਿ ਰਿਜ਼ੋਰਟ 'ਚ ਇੱਕ ਫੰਕਸ਼ਨ ਚੱਲ ਰਿਹਾ ਸੀ, ਜਿਸ ਦੀ ਕਵਰੇਜ ਕਰਨ ਤੋਂ ਬਾਅਦ ਫੋਟੋਗ੍ਰਾਫਰ ਜਦੋਂ ਆਪਣਾ ਸਮਾਨ ਪੈਕ ਕਰ ਰਹੇ ਸਨ ਤਾਂ ਰਿਜ਼ੋਰਟ ਦੇ ਸਟਾਫ ਵੱਲੋਂ ਫੋਟੋਗ੍ਰਾਫਰਾਂ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ ਗਈ। ਜਦਕਿ ਦੂਜੇ ਪਾਸੇ ਰਿਜ਼ੋਰਟ ਦੀ ਮੈਨੇਜਮੈਂਟ ਦਾ ਕਹਿਣਾ ਹੈ ਕਿ ਫੋਟੋਗ੍ਰਾਫਰਾਂ ਨੇ ਪਹਿਲਾਂ ਮੈਨੇਜਰ ਦੇ ਨਾਲ ਕੁੱਟਮਾਰ ਕੀਤੀ ਸੀ, ਜਿਸ ਦੇ ਬਚਾਅ ਵਿੱਚ ਉਹਨਾਂ ਦੇ ਸਟਾਫ ਨੇ ਵੀ ਕੁੱਟਮਾਰ ਕਰ ਦਿੱਤੀ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬਿਊਰੋ ਰਿਪੋਰਟ, ਦੈਨਿਕ ਸਵੇਰਾ ਟੀਵੀ।